ਭਿੰਦਰ ਮਿਸਟਰ ਰੂਫਰ ਦੂਜੇ ਪਾਸੇ ਜੱਗੀ ਰਾਮੂ ਵਾਲੀ ਹੈ ਨਾਲ ਵਰਿੰਦਰ ਸਿੱਧੂ ਚੱਕਰ ਵਾਲਾ ਹਰਪ੍ਰੀਤ ਗਿੱਲ ਰਾਜਸਰੀ ਵਾਲੇ ਵੀ ਆਪਣੇ ਪਹਿਲੀ ਆ ਗਏ ਹੈ ਬਾਪ ਕਹਿੰਦੇ ਗਿਆ 27 ਸਾਲ ਕਬੱਡੀ ਖੇਡ ਘਰ ਪੈਦਾ ਹੋਏ ਪੁੱਤਰ ਦੋ ਬੱਬਰ ਸ਼ੇਰ ਪ੍ਰੀਤਮ ਸਿੰਘ ਨੇ ਭੰਨੀਆਂ ਨੇ ਕਈਆਂ ਦੀ ਆੜੀਆਂ ਆ ਸੁਲਤਾਨ ਦੀਆਂ ਗੁੱਡੀਆਂ ਨੇ ਅੰਬਰਾਂ 'ਚ ਚੜੀਆਂ ਸੁਲਤਾਨ ਦੀਆਂ ਗੁੱਡੀਆਂ ਨੇ ਅੰਬਰਾਂ 'ਚ ਚੜੀਆਂ ਇਹ ਦਿੱਲੀ ਦਾ ਵੀਰ ਹੈ ਪ੍ਰੀਤਮ ਭਲਵਾਨ ਦਾ ਪੁੱਤਰ ਹੈ ਦੁਨੀਆ ਦਾ ਸਟਾਰ ਹੈ ਆਦਮਾਰੀਆ ਸਨੀ ਕੋਸ਼ੇ ਕਰ ਰਿਹਾ ਹੈ ਤੇ ਪਹਿਲਾ ਡੇਢ ਜੂ ਟੀਮ ਲਈ ਨੌਜਵਾਨ ਗੱਭਰੂ ਨੇ ਜੋੜ ਦਿੱਤਾ ਹੈ ਅਗਲੀ ਰੇਡ ਹਰਖੋ ਵਾਲੀ ਹੈ ਮੇਸ਼ੀ ਪਾ ਰਿਹਾ ਤੇ ਗੱਗੀ ਮਾਨ ਗੱਲ ਕਰ ਰਿਹਾ ਹਰਖੋ ਵਾਲੀ ਹੈ ਮੇਸ਼ੀ ਕਬੱਡੀ ਪਾ ਰਿਹਾ ਮੇਰੇ ਵੀਰੋ ਇਹਦਾ ਅੰਦਾਜ਼ ਹੈ ਪੱਟ ਤੇ ਥਾਪੀ ਬਹੁਤ ਜ਼ੋਰ ਨਾਲ ਮਾਰਦਾ ਫੇਰ ਮੱਥਾ ਟੇਕਦਾ ਫੇਰ ਖਿਲਾਰਦਾ ਬਾਹਾਂ ਫੇਰ ਪੁਆਇੰਟ ਲੈ ਕੇ ਕਈ ਵਾਰ ਤਾੜੀ ਵੀ ਮਾਰ ਦਿੰਦਾ ਆਉਂਦਾ ਆਉਂਦਾ ਵੱਡਾ ਮੱਲ ਕਬੱਡੀ ਦਾ ਲਾਲ ਪੱਟੀ ਹੈ ਚੱਕਰ ਵਾਲੇ ਟੁੱਟੀ ਵਾਲੇ ਪ੍ਰਿੰਸੀਪਲ ਸਾਹਿਬ ਸਦਾ ਲਾਲ ਰੰਗ ਨੂੰ ਖਤਰੇ ਦਾ ਰੰਗ ਆਖਦੇ ਰਹੇ ਆ ਪ੍ਰਿੰਸੀਪਲ ਸਰਵਨ ਸਿੰਘ ਜੀ ਟੁੱਡੀ ਕੇ ਵਾਲੇ ਆਓ ਪਈ ਹੋਈ ਕਬੱਡੀ ਸੰਦੀਪ ਲੁੱਦਰ ਦੀ ਆ ਗਿਆ ਕਹਿੰਦੇ ਡਿੜਬੇ ਵਾਲਾ ਮੇਰੇ ਵੀਰੋ ਲੁੱਦਰ ਇਸ ਵੇਲੇ ਕਬੱਡੀ ਪਾ ਰਿਹਾ ਚਾਰ ਜਾਫੀ ਤਿਆਰ ਨੇ ਮੇਰੇ ਵੀਰੋ ਜੇ ਬਾਠ ਉਹਨਾਂ ਦਾ ਵਿਸ਼ੇ ਤੌਰ ਤੇ ਇਮੀਗ੍ਰੇਸ਼ਨ ਗੁਰੂ ਦੇ ਜੇ ਬਾਠ ਉਹਨਾਂ ਦਾ ਵੀ ਵੱਡਾ ਯੋਗਦਾਨ ਹੈ ਲਾ ਪੰਜਾਬ ਦੇ ਕੁੱਕੂ ਮਾਨ ਹੋਣਾ ਦਾ ਅੱਜ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਹੈ ਹਰਪ੍ਰੀਤ ਗਿੱਲ ਰਾਜਸਰ ਗੁਰਪ੍ਰੀਤ ਸਿੱਧੂ ਬਘੇਲਾ ਵਰਿੰਦਰ ਸਿੱਧੂ ਚੱਕਰ ਜੱਗੀ ਰਾਮੂ ਵਾਲੀ ਆ ਬੱਬੀ ਬਰਨਾਲਾ ਪਰਮਿੰਦਰ ਤੱਖਰ ਪਿਰਤਾ ਗਰੇਵਾਲ ਬਿੱਲਾ ਗਰੇਵਾਲ ਦਵਿੰਦਰ ਗਿੱਲ ਹੋਣਾ ਦਾ ਗਿੱਲ ਟਰੈਵਲ ਵਾਲਿਆਂ ਦਾ ਵੱਡਾ ਯੋਗਦਾਨ ਜੀਵਨ ਚੰਨਣ ਵਾਲ ਦਾ ਬਰਰਾਜ ਗਿੱਲ ਦਾ ਗੁਰਜੀਤ ਪੱਠਲ ਦਾ ਬਲਵਿੰਦਰ ਮਾਨ ਹੋਣਾ ਦਾ ਅੰਗਰੇਜ਼ ਸਿੰਘ ਰਣੀਕੇ ਵਾਲਾ ਕਾਜੂ ਪਹਿਲੇ ਮੈਚ ਦੇ ਵਿੱਚ ਵੀ ਸਿਰੇ ਦੇ ਜਫੇ ਆਹ ਨੌਜਵਾਨ ਨੇ ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ ਰਣੀਕੇ ਵਾਲਾ ਕਾਜੂ ਕਹਿੰਦੇ ਯੂਥ ਮਾਲਵਾ ਦੀ ਟੀਮ ਦੇ ਲਈ ਬੱਲੇ ਬੱਲੇ ਕਰਵਾ ਗਿਆ ਹੈ ਆਓ ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਕੁਲਵਿੰਦਰ ਜਲਵੇੜੇ ਵਾਲਾ ਆ ਗਿਆ ਜਲਵੇੜੇ ਵਾਲਾ ਆ ਗਿਆ ਕੁਲਵਿੰਦਰ ਬਰੇਟੇ ਦੇ ਇਲਾਕੇ ਦਾ ਧਰਮਪੁਰੇ ਦੇ ਇਲਾਕੇ ਦਾ ਮੇਰੇ ਵੀਰੋ ਕਬੱਡੀ ਖਿਡਾਰੀ ਪਾ ਰਿਹਾ ਹੈ ਕਈ ਖਿਡਾਰੀਆਂ ਦੇ ਪਿੰਡ ਹੋਰ ਪਰ ਖੇਡੇ ਕਿਸੇ ਹੋਰ ਲਈ ਉਹਨਾਂ ਪਿੰਡਾਂ ਦੇ ਵਿੱਚ ਕਈ ਵਾਰ ਤੇ ਉਸ ਪਿੰਡ ਦੀ ਟੀਮ ਨਹੀਂ ਹੁੰਦੀ ਤਾਂ ਕਰਕੇ ਨਾਲ ਦੇ ਪਿੰਡ ਦੇ ਮੁੰਡੇ ਹੋ ਜਾਂਦੇ ਆ ਇਕੱਠੇ ਹੋ ਕੇ ਖੇਡਦੇ ਆ ਆਓ ਸਣੀ ਆਦਮ ਵਾਲੀ ਹੈ ਗੁਰਮਾਲੇ ਭਾਊ ਦਾ ਚੰਡਿਆ ਹੋਇਆ ਮੇਰੇ ਵੀਰੋ ਲਾਉਂਦਾ ਹੋਇਆ ਜ਼ੋਰ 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 ਬਸ਼ਰਮ ਹੁੰਦਾ ਹੈ ਆਪਣੀ ਕਹਾਣੀ ਰਚ ਜਾਂਦਾ ਹੈ ਕੁਲਵਿੰਦਰ ਨੇ ਇੱਕ ਲੱਖਾਂ ਜੰਗ ਜੋੜ ਦਿੱਤਾ ਹੈ ਮੇਸ਼ੀ ਨੇ ਤਿਆਰੀ ਕਰ ਲਈ ਹੈ ਹਲਕੇ ਹਲਕੇ ਕਦਮਾਂ ਦੇ ਨਾਲ ਅੱਗੇ ਵੱਧ ਰਿਹਾ ਹੈ ਵੱਧ ਕੇ ਮੱਥਾ ਟੇਕ ਦਿੱਤਾ ਹੈ ਫਿਰ 5, 7, 15, 20 ਵਧਿਆ ਹੈ ਪੱਟ ਦੇ ਅੰਦਰਲੇ ਪਾਸੇ ਥਾਪੀ ਮਾਰੀ ਹੈ ਆਓ ਸੂਰਜ ਦੇਵਤਾ ਨੇ ਧੁੱਪ ਕੱਢ ਲਈ ਹੈ ਠੰਡੀ ਠੰਡੀ ਹਵਾ ਚੱਲ ਰਹੀ ਹੈ ਇੱਧਰ ਮੁੰਡਿਆਂ ਦੀ ਗੱਲਬਾਤ ਚੱਲ ਰਹੀ ਹੈ ਉੱਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਤੀਰਥ ਦੇ ਹੱਥ ਦੇ ਵਿੱਚ 30 ਸਕਿੰਟਾਂ ਵਾਲਾ ਸਮਾਂ ਚੱਲ ਰਿਹਾ ਆਓ ਕੁਲਜੀਤ ਦਾ ਟਾਈਮ ਚੱਲ ਰਿਹਾ ਆਹ ਮੁੰਡਾ ਛਾਇਆ ਹੋਇਆ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ ਮੇਰੇ ਵੀਰੋ ਛਾਇਆ ਹੋਇਆ ਹੈ ਇਹ ਹੈ ਕੁਲਜੀਤ ਘਰਾਚੋ ਵਾਲਾ ਹੈ ਇਸ ਵੇਲੇ ਕਬੱਡੀ ਕਬੱਡੀ ਕਰ ਰਿਹਾ ਹੋਇਆ ਹੈ ਚਾਰ ਜਾਫੀਆਂ ਦੇ ਵਿੱਚੋਂ ਨੌਜਵਾਨ ਸੀਤੇ ਵਾਲੀ ਆ ਵਾਹਿਗੁਰੂ ਵੀ ਮੰਨਿਆ ਪਰਮੰਨਿਆ ਜਾਫੀ ਹੈ ਖੇਡ ਕਬੱਡੀ ਦਾ ਵਾਹਿਗੁਰੂ ਸੀਤੇ ਵਾਲੀ ਆ ਪਿੰਨੂ ਦਾ ਵੀਰ ਖੇਡ ਮੈਦਾਨ ਦੇ ਵਿੱਚ ਤਗੜਾ ਜੱਫਾ ਲਾ ਕੇ ਪਾਉਣ ਦਾ ਵਾਅਦਾ ਕਰਦਾ ਹੋਇਆ ਰਮਨ ਮੱਲੀਆਂ ਵਾਲੇ ਦੀ ਕਬੱਡੀ ਪੈਣ ਜਾ ਰਹੀ ਹੈ ਰਮਨ ਮੱਲੀਆਂ ਵਾਲੇ ਦੀ ਕਬੱਡੀ ਹੈ ਉੱਕੀ ਦੇ ਕੋਲੇ ਪਿੰਡ ਹੈ ਮੇਰੇ ਵੀਰੋ ਟੁੱਟ ਕਲਾਂ ਦੇ ਇਲਾਕੇ ਦਾ ਖਿਡਾਰੀ ਹੈ ਤਲਵੰਡੀ ਦੇ ਇਲਾਕੇ ਦਾ ਖਿਡਾਰੀ ਹੈ ਆਓ ਚਾਰਾਂ ਜਾਫੀਆਂ ਦੇ ਵਿੱਚੋਂ ਕਾਜੂ ਰਣੀਕੇ ਵਾਲਾ ਟੁੱਟ ਕੇ ਲੱਗ ਗਿਆ ਮੇਰੇ ਵੀਰੋ ਟੈਟੂ ਸੁਲਤਾਨ ਵਾਲਾ ਹੀ ਬਣਿਆ ਹੋਇਆ ਆਓ ਮੂਰੇ ਕਾਜੂ ਤਣਿਆ ਹੋਇਆ ਸੰਦੀਪ ਸੁਲਤਾਨ ਨੇ ਪਾ ਦਿੱਤੀ ਹੈ ਕਬੱਡੀ ਸੁਲਤਾਨ ਬਾਪ ਤਕੜਾ ਖੇਡਿਆ ਪੁੱਤ ਦੀ ਚੜ੍ਹਤ ਵੀ ਪਾਉਂਦਾ ਹੈ ਰੇਡ ਨਾਲ ਪੂਰੀ ਮੜਕ ਵੀ ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ ਬੱਚੇ ਬੱਚੇ ਦੀ ਜਵਾਨ ਉੱਤੇ ਨਾਮ ਹੈ ਸੁਲਤਾਨ ਦਾ ਜ਼ਿਲ੍ਹਾ ਪਟਿਆਲਾ ਹੈ ਕਿ ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ ਜਸ ਹੰਟਲੀ ਦੇ ਵੱਲੋਂ ਜਸ ਪੂਰੇ ਗਰੁੱਪ ਦੇ ਵੱਲੋਂ ਕਾਜੂ ਰਣੀਕੇ ਵਾਲੇ ਲਈ $100 ਆ ਗਿਆ ਹਰਪ੍ਰੀਤ ਗਿੱਲ ਜੀ ਆ $100 ਕਾਜੂ ਦਾ ਜ਼ਰੂਰ ਫੜ ਲਿਓ 19 ਤਰੀਕ ਹਮਿਲਟਨ ਦੇ ਮੇਲੇ ਦੀ ਹੈ ਕਬੱਡੀ ਹਰਖੋ ਵਾਲੀ ਇਹ ਮੁੰਡੇ ਦੀ ਹੈ ਇਹ ਸੇਠੀ ਦੇ ਪਿੰਡ ਦਾ ਇਹ ਰੁਪੀ ਦੇ ਪਿੰਡ ਦਾ ਇਹ ਮਾਨਗੜੀ ਇਹ ਤੋਖੀ ਦੇ ਇਲਾਕੇ ਦਾ ਮੇਰੇ ਵੀਰੋ ਮੇਰੀ ਬੇਨਤੀ ਹੈ ਸਾਡੇ ਪ੍ਰਬੰਧਕ ਵੀਰ ਰੇਤਾ ਇੱਥੇ ਪਿਆ ਹੈ ਪਲੀਜ਼ ਗਰਾਊਂਡ ਦੇ ਵਿੱਚ ਟੋਏ ਹੈ ਭਰਨੇ ਹੈ ਪਲੀਜ਼ ਰੇਤਾ ਜ਼ਰੂਰ ਲਿਆਇਆ ਜਾਵੇ ਮਾਲਵਾ ਕਲੱਬ ਵਾਲੇ ਵੀਰ ਲਾਓ ਸਾਹਮਣੇ ਇਸ ਵੇਲੇ ਆ ਦਿੜਬੇ ਵਾਲਾ ਲੁੱਦਰ ਹੈ ਕਹਿੰਦੇ ਮਾਲਵਾ ਯੂਥ ਮਾਲਵਾ ਦੀ ਟੀਮ ਦੇ ਲਈ ਖੇਡਣ ਦੇ ਲਈ ਆਇਆ ਹੋਇਆ ਆ ਲੁੱਦਰ ਦਿੜਬੇ ਵਾਲੇ ਦੀ ਪਈ ਹੋਈ ਕਬੱਡੀ ਤੇ ਵਾਹਿਗੁਰੂ ਕਰ ਰਿਹਾ ਕੋਸ਼ਿਸ਼ ਆਹੀ ਉਹਦੇ ਦਾ ਮੁੰਡੇ ਦਾ ਜਾਂਦਾ ਸ਼ਾਹ ਗਬਰੂ ਵਾਹਿਗੁਰੂ ਤੇ ਲੁੱਦਰ ਦੇ ਦਰਮਿਆਨ ਮੁਕਾਬਲਾ ਹੈ ਟੱਕਰ ਸਿਰੇ ਦੀ ਹੈ ਐਨ ਜਿੰਦੇ ਲਾਉਣ ਵਾਲੀ ਗੱਲ ਰੋਪੜੀ ਆ ਜਿੰਦਾ ਲਾਤਾ ਮੁੰਡੇ ਨੇ ਵਾਹਿਗੁਰੂ ਨੇ ਕਹਿੰਦੇ ਸਿਰਾ ਕਰਾਤਾ ਹੈ ਲੱਖੇ ਬੜਾਲੇ ਫਾਟਕ ਵਾਲੇ ਦੀ ਟੀਮ ਮਨਦੀਪ ਦਿਆਲਪੁਰੀ ਹੈ ਬਿੱਲਾ ਮੂਸਾਪੁਰੀ ਹੈ
ਨਾਲ ਕਹਿੰਦੇ ਬਲਪ੍ਰੀਤ ਭਾਮ ਹੈ ਤੇ ਕੁਲਦੀਪ ਸਿੰਘ ਜੀ ਫਰਾਲੇ ਵਾਲੇ ਅਚੇਤੇ ਤੌਰ ਤੇ ਪੁੱਜੇ ਹੋਏ ਆ ਮੇਰੇ ਵੀਰੋ ਰਾਜੇ ਚਿੱਟੀ ਹੋਣੀ ਵਾਹਿਗੁਰੂ ਲਈ 100 ਡਾਲਰ ਆ ਗਿਆ ਬੋਡਨੀ ਸਪੋਰਟਸ ਕਲੱਬ ਦੇ ਵੱਲੋਂ ਵਾਹਿਗੁਰੂ ਲਈ 100 ਡਾਲਰ ਆ ਗਿਆ ਆਓ ਰਮਣਾ ਕਬੱਡੀ ਪਾ ਰਹੇ ਕਬੱਡੀ ਕਬੱਡੀ ਕਰਦਾ ਹੋਇਆ ਗਿੱਧਾ ਫੜਨ ਦੀ ਫੇਰ ਉੱਪਰੋਂ ਫੇਰ ਕੈਂਚੀ ਹੁਣ ਹਠੂਰ ਵਾਲੇ ਛਾਂਗੇ ਦੀ ਕੱਢੀ ਹੋਈ ਕਾੜ ਕੈਂਚੀ ਦੇ ਵਿੱਚੋਂ ਮੁੰਡਾ ਨਿਕਲ ਕੇ ਆ ਗਿਆ ਪੁਆਇੰਟ ਦਾ ਵਾਅਦਾ ਕਰ ਦਿੱਤਾ ਸੰਦੀਪ ਸੁਲਤਾਨ ਸੰਦੀਪ ਨੰਗਲੰਬੀਆਂ ਦੀ ਯਾਦ ਦੇ ਵਿੱਚ ਇਹ ਮੇਲਾ ਹੋ ਰਿਹਾ ਹੈ ਮਾਲਵੇ ਵਾਲਿਆਂ ਨੇ ਵੱਡਾ ਉਦਮ ਕੀਤਾ ਹੈ ਸੰਦੀਪ ਦੀ ਯਾਦ ਸਾਂਭੀ ਹੈ ਸੁਲਤਾਨ ਨੇ ਆਪਣੇ ਨਾਂ ਦੇ ਮੂਹਰੇ ਨਾਂ ਲਾ ਕੇ ਸਾਂਭੀ ਹੈ ਇੰਦਰਪਾਲ ਨੇ ਦਿਲ ਦੇ ਵਿੱਚ ਸਾਂਭੀ ਹੈ ਦੂਜੇ ਪਾਸੇ ਤਾਊ ਸਰੀ ਵਾਲਾ ਹੈ ਲੁਧਿਆਣੇ ਇਹ ਧੱਕੇ ਬਹੁਤ ਮਾਰਦਾ ਹੈ ਸੁਲਤਾਨ ਇਸ ਲਈ ਕਹਿੰਦੇ ਤਗੜਾ ਨੰਬਰ ਜੋੜਦਾ ਹੋਇਆ ਅਗਲੀ ਰੇਡ ਮਹੇਸ਼ੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਐਨ ਦੂਸਰਾ ਸੈਮੀ ਫਾਈਨਲ ਸਿਰੇ ਦਾ ਖੇਡਿਆ ਜਾ ਰਿਹਾ ਹੈ ਆਹ ਵੇਖ ਰਿਹਾ ਵੀ ਰਣੀਕੇ ਵਾਲਾ ਕਾਜੂ ਪਰ ਨੰਬਰ ਇਸ ਲਈ ਮਹੇਸ਼ੀ ਨੇ ਕਹਿੰਦੇ ਬੋਟਨੀ ਕਲੱਬ ਦੇ ਲਈ ਜੋੜ ਦਿੱਤਾ ਹੈ ਬੋਟਨੀ ਕਲੱਬ ਵਾਲਿਆਂ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਹੈ ਵੀ ਟੀਮ ਸਾਡੀ ਜਿੱਤ ਜਾਵੇ ਉਧਰ ਕਹਿੰਦੇ ਜੂਥ ਮਾਲਵਾ ਦਾ ਘਰ ਦਾ ਮੇਲਾ ਹੈ ਸਾਹਮਣੇ ਕੁਲਵਿੰਦਰ ਦੀ ਪਈ ਹੋਈ ਕਬੱਡੀ ਵਾਹਿਗੁਰੂ ਨਾਲ ਗੁਰਵਿੰਦਰ ਨਾਲ ਸਨੀ ਤੇ ਮੇਰੇ ਵੀਰੋ ਚਾਰੇ ਜਾਫੀ ਕਮਾਲ ਦੇ ਜਾਫੀ ਹੈ ਇਹ ਸਟਾਪ ਲਾਈਨ ਕੁਝ ਵੀ ਕਰ ਸਕਦੀ ਬੋਟਨੀ ਵਾਲਿਆਂ ਦੀ ਪਰ ਸਾਹਮਣੇ ਵੇਖ ਰਿਹਾ ਵੀ ਨੰਬਰ ਇਸ ਲਈ ਕੁਲਵਿੰਦਰ ਆਪਣੀ ਟੀਮ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ ਅਗਲੀ ਰੇਡ ਪਾਉਣ ਦੇ ਲਈ ਮੱਲੀਆਂ ਵਾਲਾ ਰਮਣਾ ਚੱਲਿਆ ਮੱਲੀਆਂ ਵਾਲਾ ਰਮਣਾ ਤਿਆਰ ਹੈ ਕਾਜੂ ਦੇ ਲਈ ਮੇਰੇ ਵੀਰੋ ਹੈਂਟਲੀ ਵਾਲੇ ਜੱਸੇ ਉਹਨਾਂ ਵੱਲੋਂ ਜੱਸ ਉਹਨਾਂ ਵੱਲੋਂ ਤੇ ਜੱਸਾ ਗਰੁੱਪ ਉਹਨਾਂ ਵੱਲੋਂ 100 ਡਾਲਰ ਆਇਆ ਸੀ ਰਮਣਾ ਮੱਲੀਆਂ ਵਾਲਾ ਬੜਾ ਠੰਡਾ ਖੇਡਦਾ ਹੈ ਲੰਮੇ ਸਮੇਂ ਤੋਂ ਕਬੱਡੀ ਖੇਡ ਰਿਹਾ ਹੈ ਜ਼ੋਰ ਦੇ ਵਿੱਚ ਹੈ ਖੱਬੇ ਹੱਥ ਨਾਲ ਖੱਬੇ ਪੱਟ ਤੇ ਦੋ ਥਾਪੀਆਂ ਵਜੀਆਂ ਬਾਹਾਂ ਖਿਲਾਰੀਆਂ ਨਿਊਜ਼ੀਲੈਂਡ ਦਾ ਝੰਡਾ ਬਣਿਆ ਹੋਇਆ ਆਓ ਮੇਰੇ ਵੀਰੋ ਪਾਈ ਹੋਈ ਕਬੱਡੀ ਦੇ ਵਿੱਚ ਹੁਣ ਕੌਣ ਵੱਧ ਕੇ ਟਰਾਈ ਕਰਦਾ ਇਹ ਗੱਲ ਸਮੇਂ ਦੀ ਹੈ ਬੋਪਰੀਆ ਹੁਸ਼ਿਆਰਾ ਹੈ ਪਰ ਦੂਜੇ ਪਾਸੇ ਬਹੁਤ ਸੋਹਣਾ ਚਲਾ ਕੇ ਲਾਹ ਕੇ ਮਾਰਿਆ ਮੁੰਡੇ ਨੇ ਸੰਦੀਪ ਸੁਲਤਾਨ ਬੋਟਨੀ ਕਲੱਬ ਨੇ ਐਲਾਨ ਕਰ ਦਿੱਤਾ ਵੀ ਰਮਨ ਮੱਲੀਆਂ ਵਾਲੇ ਨੂੰ ਵੀ ਆਪਾਂ ਗੋਲਡ ਮੈਡਲ ਦੇ ਨਾਲ ਸਨਮਾਨ ਕਰਾਂਗੇ ਸਿੱਖ ਗੇਮਾਂ ਤੇ ਰਮਨ ਮੱਲੀਆਂ ਵਾਲੇ ਦਾ ਵੀ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਸੁਲਤਾਨ ਦੀ ਪਈ ਹੋਈ ਕਬੱਡੀ ਇਸ ਵੇਲੇ ਵੇਖਣਾ ਵੀ ਸੀਟੇ ਵਾਲੀ ਹੈ ਕਿਹੜਾ ਨੌਜਵਾਨ ਕਮਾਲ ਕਰਦਾ ਹੈ ਜਾਂ ਫਿਰ ਆਦਮ ਵਾਲੀ ਹੈ ਮੇਰੇ ਵੀਰੋ ਤਿੰਨ ਜਾਫੀ ਸੀਟੇ ਵਾਲੇ ਹੈ ਆਹ ਪਟਿਆਲੇ ਦਾ ਇਹ ਸ਼ਬਸ਼ਪੁਰੀ ਹੈ ਸੁਲਤਾਨ ਹੈ ਦੁਨੀਆ ਦਾ ਟੋਪਰ ਖਿਡਾਰੀ ਇਸ ਵੇਲੇ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ ਹਰਖੋ ਵਾਲੀ ਹੈ ਮਹੇਸ਼ੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ ਹੈ ਕਿ ਲਿਸ਼ਕਦੇ ਨੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ ਸਾਨਾ ਵਾਲੇ ਭੇੜ ਵਿੱਚ ਤਾਕਤਾਂ ਨੇ ਗੁੱਝੀ ਹੈ ਸਾਨਾ ਵਾਲੇ ਭੇੜ ਵਿੱਚ ਤਾਕਤਾਂ ਨੇ ਗੁੱਝੀ ਹੈ ਆਹ ਅੰਗਰੇਜ਼ ਸਿੰਘ ਹੈ ਮੇਰੇ ਵੀਰੋ ਰਣੀਕੇ ਵਾਲਾ ਕਾਜੂ ਤੇ ਮਹੇਸ਼ੀ ਦੇ ਦਰਮਿਆਨ ਪਈ ਹੋਈ ਟੱਕਰ ਐਨ ਲੱਗਿਆ ਪਿਆ ਯੋਰ ਦੋਨੋਂ ਖਿਡਾਰੀਆਂ ਦੇ ਦਰਮਿਆਨ ਨੰਬਰ ਇਸ ਵੇਲੇ ਰੌਲਾ ਨੰਬਰ ਕਿਹਦਾ ਸਮਾਂ ਫੈਸਲਾ ਕਰੂ ਪੁਆਇੰਟ ਦਾ ਜੀ ਬੈਚ ਰੈਫਰੀ ਦਾ ਡਿਸੀਜਨ ਹੈ ਵੀ ਨੰਬਰ ਰੇਡਰ ਦਾ ਹੈ ਪੁਆਇੰਟ ਰੇਡਰ ਦਾ ਹੈ ਰੀਪਲੇ ਤੁਸੀਂ ਲੈ ਸਕਦੇ ਹੋ ਪਰ ਡਿਸੀਜਨ ਜਿਹੜਾ ਨੰਬਰ ਰੇਡਰ ਦਾ ਹੈ ਆਹ ਸਾਹਮਣੇ ਕਬੱਡੀ ਨੌਜਵਾਨ ਲੁੱਧਰ ਨੇ ਪਾਤੀ ਗੱਗੀ ਸੰਦੀਪ ਲੁੱਧਰ ਪੱਟਾਂ ਦੇ ਨਾਲ ਪੱਟ ਨੇ ਖੇਂਦੇ ਟੌਲਿਆਂ ਨੂੰ ਕਿਤੇ ਹੱਥ ਨਹੀਂ ਪੈਂਦੇ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਪੁੱਛਦੇ ਆ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੀ ਬੁੱਕਦੇ ਆ ਲੋਕ ਪੁੱਛਦੇ ਆ ਵੀ ਮੁੰਡੇ ਕਿੱਥੋਂ ਦੇ ਆ ਇੱਕ ਦਾ ਪਿੰਡ ਸੀਚੇ ਵਾਲਾ ਦੂਜੇ ਦਾ ਪਿੰਡ ਦਿੜਵੇ ਵਾਲਾ ਦਿੜਬਾ ਕਹਿੰਦੇ ਆ ਰਸ਼ੀਅਨ ਟੈਂਕ ਕਹਿੰਦੇ ਆ ਮਾਂ ਲੁੱਧਾ ਕਹਿੰਦੀ ਹੈ ਇਹ ਦੁਨੀਆ ਦਾ ਪ੍ਰਸਿੱਧ ਖਿਡਾਰੀ ਹੈ ਮੇਰੇ ਵੀਰੋ ਉਧਰ ਬੱਬੀ ਬਰਨਾਲਾ ਆਪਣੀ ਟੀਮ ਦੇ ਨਾਲ ਹੈ ਵਰਿੰਦਰ ਸਿੱਧੂ ਆਇਆ ਹੋਇਆ ਹੈ ਅਮਨ ਗਰੇਵਾਲ ਪੁੱਜਿਆ ਹੋਇਆ ਹੈ ਉਧਰ ਕਹਿੰਦੇ ਗੁਰਪ੍ਰੀਤ ਸਿੱਧੂ ਬਘੇਲੇ ਵਾਲਾ ਹੈ ਤੇ ਨਾਲ ਕਹਿੰਦੇ ਸਾਡੇ ਪਰਮਿੰਦਰ ਤੱਖਰ ਦਾ ਬਹੁਤ ਵੱਡਾ ਯੋਗਦਾਨ ਬਿੱਲੇ ਗਰੇਵਾਲ ਉਹਨਾਂ ਦਾ ਪਿਰਤ ਗਰੇਵਾਲ ਉਹਨਾਂ ਦਾ ਔਰ ਨਾਲ ਦਵਿੰਦਰ ਗਿੱਲ ਜੀ ਗਿੱਲ ਟਰੈਵਲ ਵਾਲੇ ਗੁਰਜੀਤ ਭੱਠਲ ਦਾ ਬਹੁਤ ਵੱਡਾ ਯੋਗਦਾਨ ਹੈ ਕਹਿੰਦੇ ਟੀਮ ਦੇ ਲਈ ਜੀਵਨ ਚੰਨਣਵਾਲ ਬਰਰਾਜ ਗਿੱਲ ਬਲਵਿੰਦਰ ਮਾਨ ਉਹਨਾਂ ਦਾ ਸਾਰੇ ਵੀਰਾਂ ਦਾ ਜੱਗੂ ਪੰਨੂ ਉਹਨਾਂ ਦਾ ਸਾਹਮਣੇ ਸੁਲਤਾਨ ਇਸ ਲਈ ਨੰਬਰ ਲੈ ਕੇ ਵਾਪਸ ਹੈ ਸਾਹਮਣੇ ਸੁਲਤਾਨ ਨੇ ਅੰਕ ਜੋੜ ਦਿੱਤਾ ਅਮਨ ਬਲਦੀਪ ਬਿੱਲੇ ਹੁਣਾਂ ਦੀ ਬੋਟਨੀ ਦੀ ਟੀਮ ਮਨਦੀਪ ਸ਼ੇਰ ਗਿੱਲ ਹੋਣੀ ਬਿੱਕਾ ਨੌਰਥ ਆਈਲੈਂਡ ਵਾਲਾ ਸਿਮਰ ਹੋਣੀ ਕੋਹਲੀ ਪਿੰਦਰ ਤੇ ਮਿਸਟਰ ਰੂਫਰ ਬੱਲ ਆਹ ਮਹੇਸ਼ੀ ਦੀ ਕਬੱਡੀ ਹੈ ਉੱਚੇ ਲੰਮੇ ਕੱਦ ਕਾਠ ਵਾਲਾ ਮੁੰਡਾ ਕਬੱਡੀ ਪਾ ਰਿਹਾ ਹੈ ਚਾਰ ਜਾਫੀ ਤਿਆਰ ਨੇ ਚੌਂ ਦੇ ਵਿੱਚੋਂ ਭਿੰਡਰਾਂ ਵਾਲਿਆ ਆਹ ਸੁਖਿਆ ਹੈ ਬੰਤੇ ਹੁਣਾਂ ਦਾ ਪਿੰਡ ਹੈ ਬਿੱਲੇ ਹੁਣਾਂ ਦਾ ਮਿਹਰ ਕਰੇ ਇਹ ਹੈ ਸੁੱਖਾ ਭਿੰਡਰਾਂ ਵਾਲਾ ਗਰੇਵਾਲ ਬ੍ਰਦਰ ਪਿਰਤਾ ਗਰੇਵਾਲ ਤੇ ਕਹਿੰਦੇ ਬਿੱਲਾ ਗਰੇਵਾਲ ਜੋ ਮਾਲਵਾ ਦੀ ਖੇਡ ਕਲੱਬ ਦੇ ਥੰਮ ਨੇ ਮੇਰੇ ਵੀਰੋ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਗਰੇਵਾਲ ਭਰਾਵਾਂ ਦਾ ਬਹੁਤ ਹਰ ਜਫਾ $50 ਦਾ ਹੈ ਹਰੇਕ ਜਫੇ ਤੇ $50 ਦੇ ਮਾਨ ਸਨਮਾਨ ਦਿੱਤੇ ਜਾਣਗੇ ਕਿੰਨੀ ਔਖੀ ਆ ਖੇਡ
ਗੱਲਾਂ ਕਰਨੀਆਂ ਬਹੁਤ ਸੌਖੀਆਂ ਮੇਰੇ ਵੀਰੋ, ਬੰਦੇ 'ਚ ਜਦੋਂ ਬੰਦਾ ਵੱਜਦਾ ਹੈ ਪਤਾ ਲੱਗਦਾ ਹੈ ਕਿੰਨੀ ਔਖੀ ਹੈ, ਕਿੰਨੀ ਜ਼ੋਰ ਨਾਲ ਡਿੱਗਿਆ। ਸੋਚ ਕੇ ਵੀ ਆਪਦੇ ਆਪਦੇ ਸਰੀਰ ਨੂੰ ਧੁਰਤੜੀ ਜਿਹੀ ਚੜ੍ਹਦੀ ਹੈ ਵੀ ਯਾਰ ਕਿੰਨੀ ਜ਼ੋਰ ਨਾਲ ਡਿੱਗਿਆ, ਅਤੇ ਸੱਟ ਦੇਖੋ ਵੀ ਮੱਥਾ ਵੱਜਿਆ ਥੱਲੇ। ਪਰ ਵਾਹਿਗੁਰੂ ਮਿਹਰ ਕਰੇ, ਮੇਸ਼ੀ ਠੀਕ ਹੈ ਵੀ ਦਰਸ਼ਕ ਵੀਰੋ ਮਾਰ ਕੇ ਤਾੜੀਆਂ ਮੁੰਡੇ ਨੂੰ ਦਿਓ, ਹੌਸਲਾ ਵੀ ਉੱਠੇ ਅਤੇ ਭਾਵੇਂ ਅਗਲੀਆਂ ਕਬੱਡੀਆਂ ਲੈ ਵੀ ਮੇਸ਼ੀ। ਆਹ ਦੇਖੋ ਤੁਹਾਡੀ ਤਾੜੀ ਨੇ ਗੋਡਿਆਂ 'ਤੇ ਕਰ ਦਿੱਤਾ ਅਤੇ ਹੁਣ ਖੜਾ ਹੋ ਗਿਆ ਮੇਰੇ ਵੀਰੋ, ਹੁਣ ਖੜਾ ਹੋ ਜਾਣਾ, ਐਨ ਤਿਆਰ ਹੈ। ਤਾੜੀਆਂ ਮਾਰ ਦਿਓ ਜਾ ਸੰਤੂ ਵਾਲਾ ਜੀ, ਸੁੱਖੇ ਭਿੰਡਰਾਂ ਵਾਲੇ ਦੇ ਲਈ $50 ਦੇ ਮਾਨ ਸਨਮਾਨ ਪੁੱਜਦੇ ਕਰਦੇ ਆ। ਜਸ ਸੰਤੂ ਵਾਲਾ ਜੱਗੂ ਪੰਨੂ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ ਹੈ, ਕਮਾਲ ਕੇ ਵਾਲੇ ਦਾ, ਭੋਡੀ ਵਾਲਾ ਕਮਾਲ ਕੇ, ਬੜਾ ਮਸ਼ਹੂਰ ਪਿੰਡ ਹੈ ਮੇਰੇ ਵੀਰੋ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਨੌਜਵਾਨ ਗੱਭਰੂ ਦੀ ਪਈ ਹੋਈ ਕਬੱਡੀ, ਕੁਲਵਿੰਦਰ ਦੀ ਚਾਰ ਜਾਫੀਆਂ ਵਿੱਚ ਹੁਣ ਕਿਹੜਾ ਖਿਡਾਰੀ, ਗੁਰਵਿੰਦਰ ਤਾਊ ਲੱਭੂ ਸਨੀ ਮੇਰੇ ਵੀਰੋ। ਬੋਟਨੀ ਕਲੱਬ ਦੇ ਬਲਪ੍ਰੀਤ ਭਾਮ ਦੀ ਟੀਮ ਦੇ ਕਹਿੰਦੇ ਇਸ ਵੇਲੇ ਚਾਰੇ ਜਾਫੀ ਕਮਾਲ ਦੇ ਹੈ ਅਤੇ ਨੰਬਰ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਰਮਨ ਵੱਧ ਰਿਹਾ, ਰਮਨਾ ਮੱਲੀਆਂ ਵਾਲਾ ਤਲਵੰਡੀ ਸਲੇਮ ਵਾਲਾ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਕੰਨੀ ਤੇ ਭੇਲੂ ਲੱਗਿਆ ਹੋਇਆ ਬਰਸਾਲਪੁਰੀ ਹੈ, ਨਾਲ ਭਿੰਡਰਾਂ ਵਾਲਾ ਸੁੱਖਾ ਹੈ। ਲਾਓ ਤੇ ਸਾਹਮਣੇ ਵੇਖਦਾ ਵੀ ਪਾਉਣ ਜਿਹੜਾ ਹੈ ਨੌਜਵਾਨ ਗੱਭਰੂ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਅਗਲੀ ਰੇਡ ਇਸ ਵੇਲੇ ਸੁਲਤਾਨ ਆ ਜੱਗੀ ਜੀ, ਸੁੱਖੇ ਭਿੰਡਰ ਦੇ $50 ਪ੍ਰਾਪਤ ਕਰ ਲਿਓ ਭਿੰਡਰਾਂ ਵਾਲੇ ਸੁੱਖੇ ਦੇ ਲਈ। ਜਸ ਸੰਤੂ ਵਾਲਾ ਜੀ ਉਹਨਾਂ ਵੱਲੋਂ ਪੁੱਜੇ ਹੈ, ਸਾਹਮਣੇ ਨੌਜਵਾਨ ਗੱਭਰੂ ਦੀ ਕਬੱਡੀ ਪੈ ਗਈ ਹੈ, ਸੁਲਤਾਨ ਦੀ ਕਬੱਡੀ ਹੈ। ਦੂਜੇ ਪਾਸੇ ਤਾਊ ਸਰੀ ਵਾਲਾ ਇੱਕ ਤੋਗਾਂ ਵਾਲੀ ਆ ਮਸ਼ਹੂਰ ਹੋਇਆ, ਇੱਕ ਤਾਊ ਆ ਮਸ਼ਹੂਰ ਹੈ ਮੇਰੇ ਵੀਰੋ। ਕੱਦ ਕਾਠ ਉਹ ਤਾਊ ਦਾ ਵੀ ਏਡਾ ਹੀ ਹੈ, ਕੱਦ ਕਾਠੇ ਦਾ ਵੀ ਚੰਗਾ ਹੈ। ਮੇਸ਼ੀ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ, ਮੀਰੀ ਪੀਰੀ ਦੀ ਟੀਮ ਲਈ ਖੇਡਦਾ ਹੈ, ਆਸਟ੍ਰੇਲੀਆ ਦੇ ਸਾਰੇ ਕਬੱਡੀ ਕੱਪਾਂ 'ਤੇ, ਕੈਨੇਡਾ ਵੀ ਖੇਡ ਆਇਆ, ਪੰਜਾਬ ਵੀ ਖੇਡਦਾ ਅਤੇ ਤਕੜਾ ਹੀ ਖੇਡਦਾ ਹੈ। ਪਿਛਲਾ ਖੇਡ ਕੇ ਆਇਆ ਹੁਸ਼ਿਆਰ ਹੈ ਬੋਪਰ ਵਾਲਾ ਜੱਫਾ, $50 ਆ ਜੱਫੇ ਤੇ ਵੀ ਬਿੱਲਾ ਗਰੇਵਾਲ ਤੇ ਪਿਰਤਾ ਗਰੇਵਾਲ, ਗਰੇਵਾਲ ਬ੍ਰਦਰ ਵੱਲੋਂ ਦਿੱਤੇ ਜਾ ਰਹੇ ਹੈ ਆ ਜੱਫੇ ਤੇ ਵੀ $50। ਦੀਪਾ ਬਰਾੜ ਜੀ ਮੇਰੇ ਕੋਲ ਬਿਲਕੁਲ ਨਾਲ ਨੇ, ਮਾਲਵਾ ਕਲੱਬ ਦੀ ਬਹੁਤ ਵੱਡੀ ਜ਼ਿੰਮੇਵਾਰੀ ਮੇਰੇ ਵੀਰ ਉਸ ਤਜੇ ਢੰਗ ਦੇ ਨਾਲ ਨਿਭਾਉਂਦੇ ਹੈ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ, ਕਿਉਂਕਿ ਕੋਈ ਇੱਕ ਬੰਦਾ ਨਹੀਂ ਕਲੱਬ ਚਲਾ ਸਕਦਾ, ਬਹੁਤ ਵੱਡੀ ਕਲੱਬ ਹੈ, ਸਾਰਿਆਂ ਨੂੰ ਪਿਆਰ ਸਤਿਕਾਰ ਮਿਲਦਾ। ਬਹੁਤ ਬਹੁਤ ਧੰਨਵਾਦ ਹੈ ਪ੍ਰੀਤਮ ਸਿੰਘ ਜੀ ਧਾਲੀਵਾਲ ਔਰ ਸਾਡੇ ਹਰਵੰਸ ਸਿੰਘ ਜੀ ਬਾਂਸੀ ਜੇ ਆਉਣ ਵਾਲਾ, ਸਾਰੀਆਂ ਸ਼ਖਸੀਅਤਾਂ ਦਾ ਕਬੱਡੀ ਇਸ ਵੇਲੇ ਰਮਨ ਨੇ ਪਾ ਦਿੱਤੀ, ਰਮਨੇ ਨੇ ਕਬੱਡੀ ਪਾ ਦਿੱਤੀ ਹੈ, ਲਗਾਤਾਰ ਕਬੱਡੀਆਂ ਪਾ ਰਿਹਾ। ਆਓ ਸੁੱਖੇ ਆ ਪਿੰਡਰਾਂ ਵਾਲਿਆਂ ਨੌਜਵਾਨਾਂ, ਮਾਲਵੇ ਵਾਲਿਆਂ ਦਾ ਘਰ ਦਾ ਮੇਲਾ ਕਾਜੂ ਰਣੀ ਵਾਲਾ ਇੱਕ ਕੰਨੀ ਤੇ ਹੈ, ਨਾਲ ਹੁਸ਼ਿਆਰ ਹੈ, ਨਾਲ ਭੇਲੂ ਬਰਸਾਲਪੁਰੀ ਆ। ਹੁਣ ਚੌਂ ਦੇ ਵਿੱਚੋਂ ਕੌਣ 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 ਮੇਰੇ ਵੀਰੋ ਰੱਖਦਾ ਹੱਥ ਧੋਣ ਤੇ, ਕੌਣ ਗੁੱਟ ਫੜਦਾ, ਗਿੱਟਾ ਫੜਦਾ, ਖੁੱਚ ਕੱਢਦਾ, ਪਰ ਪਿੰਡਰਾਂ ਵਾਲਾ ਧਰਤੀ ਹੈ, ਭੱਜ ਬੱਲੇ ਬੱਲੇ ਕਰਵਾਤੀ ਇਸ ਵੇਲੇ ਕੈਂਚੀ, ਸੁੱਖਾ ਪਿੰਡਰਾਂ ਵਾਲਾ ਮੇਰੇ ਵੀਰੋ, ਸੁੱਖਾ ਪਿੰਡਰਾਂ ਵਾਲਾ। ਸੰਦੀਪ ਬਤਾਲਾ ਜੀ ਦਾ ਇਸ਼ਾਰਾ ਵੀ ਨੰਬਰ ਜਾਫੀ ਦਾ ਹੈ, ਰੀਪਲੇ ਲੈਣਾ ਤੇ ਲੱਖਿਆ ਜੀ, ਤੁਸੀਂ ਰੀਪਲੇ ਲੈ ਸਕਦੇ ਹੋ। ਹਾਂਜੀ ਆਹ ਨੰਬਰ ਦਾ ਰੀਪਲੇ ਆ ਜੀ, ਆਹ ਨੰਬਰ ਦਾ ਰੀਪਲੇ, ਸਾਡੀ ਟੈਕਨੀਕਲ ਕਮੇਟੀ ਜ਼ਰੂਰ ਧਿਆਨ ਦੇਵੇ, ਰੀਪਲੇ ਰੀਪਲੇ। ਸਾਹਮਣੇ ਸੁਲਤਾਨ ਹੈ, ਸੁਲਤਾਨ ਕਬੱਡੀ ਪਾ ਰਿਹਾ ਮੇਰੇ ਵੀਰੋ, ਸੁਲਤਾਨ ਇਸ ਵੇਲੇ ਨੌਜਵਾਨ ਗੱਭਰੂ ਤਕੜਾ ਨੰਬਰ, ਜੂਥ ਮਾਲਵਾ ਦੀ ਟੀਮ ਲਈ ਜੋੜਦਾ ਹੋਇਆ। ਹਰ ਖੋ ਵਾਲੀ ਹੈ ਮਹੇਸ਼ੀ ਨੇ ਕਬੱਡੀ ਪਾਈ ਹੈ, ਇਹ ਹੈ ਮਹੇਸ਼ੀ ਹਰ ਖੋ ਵਾਲੀ ਹੈ, ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ। ਚਾਰ ਜਾਫੀਆਂ ਵਿੱਚ ਹੁਣ ਕਿਹੜਾ ਖਿਡਾਰੀ ਐਨ ਕਰੇਗਾ ਕੋਸ਼ਿਸ਼, ਗੱਲ ਸਮੇਂ ਦੀ ਹੈ। ਆਹ ਬੋਲਿਆ ਹੋਇਆ ਧਾਵਾ ਨੌਜਵਾਨ ਗੱਭਰੂ ਦਾ, ਮਹੇਸ਼ੀ ਅਰਖੋ ਵਾਲੀ ਦਾ ਭੇਲੂ ਬਰਸਾਲਪੁਰੀ ਹੈ। ਪਲੀਜ਼ ਬੇਨਤੀ ਹੈ ਵੀ ਰੇਤਾ ਜ਼ਰੂਰ ਲਿਆ ਜਾਵੇ। ਦੀਪਾ ਜੀ ਇੱਥੇ ਟੋਆ ਹੈ, ਕਿਸੇ ਪਲੇਅਰ ਦਾ ਪੈਰ ਨਾ ਪੈ ਜਾਵੇ। ਲਓ ਅਗਲੀ ਕਬੱਡੀ ਜੋਗੇ ਵਾਲੀ ਆ, ਨਹੀਂ ਇਹ ਮੇਰੇ ਵੀਰੋ ਕੁਲਵਿੰਦਰ ਹੈ, ਕੁਲਵਿੰਦਰ ਨੇ ਕਬੱਡੀ ਪਾ ਦਿੱਤੀ ਹੈ। ਗਰਾਊਂਡ ਸਾਹਮਣੇ ਮੇਰੇ ਵੀਰੋ, ਜਦ ਵੀ ਵੇਖਦਾ ਅਵਤਾਰ ਸਿੰਘ ਤਾਰੀ ਦੀ ਵੱਡੀ ਸੇਵਾ ਹੁੰਦੀ ਹੈ ਔਰ ਖਿਆਲ ਰੱਖਿਆ ਜਾਂਦਾ ਖੇਡ ਗਰਾਊਂਡਾਂ ਦਾ। ਆਹ ਨੌਜਵਾਨ ਗੱਭਰੂ ਸਨੀ ਮੇਰੇ ਵੀਰੋ ਤੇ ਧਰਮਪੁਰੀ ਆ, ਤਗੜਾ ਨੰਬਰ ਜੋੜਦਾ ਹੋਇਆ, ਐਨ ਬੱਲੇ ਬੱਲੇ ਕਰਵਾ ਰਿਹਾ। ਅਗਲੀ ਕਬੱਡੀ ਰਮਨੇ ਨੇ ਪਾਤੀ, ਗੱਗੀ ਕਰਦੇ ਗੱਲ, ਰਮਨੇ ਨੇ ਕਬੱਡੀ ਪਾ ਦਿੱਤੀ ਹੈ, ਚਾਰ ਜਾਫੀ ਤਿਆਰ ਨੇ। ਹਾਫ ਸਮੇਂ ਤੋਂ ਬਾਅਦ ਇੱਧਰ ਲਾਈਵ ਵਾਲੇ ਵੀਰਾਂ ਵੱਲੋਂ ਬੇਨਤੀ ਹੈ ਵੀ ਜਿਹੜੇ ਰੇਡਰ ਨੇ ਦੋਨੋਂ ਟੀਮਾਂ ਦੇ ਵੀ ਜੇ ਉੱਧਰਲੀ ਸਾਈਡ ਖੜ ਜਾਣ ਤੇ ਬਹੁਤ ਬਹੁਤ ਮਿਹਰਬਾਨੀ ਹੋਵੇਗੀ, ਕਿਉਂਕਿ ਇੱਧਰ ਕਹਿੰਦੇ ਵੀ ਕੈਮਰੇ ਦੇ ਵਿੱਚ ਬੈਕ ਆ ਜਾਂਦੀ ਹੈ, ਫਿਰ ਉਹ ਵਿਊ ਜਿਹੜਾ ਵਧੀਆ ਨਹੀਂ ਆਉਂਦਾ ਤੇ ਉਹ ਰਸਤੇ ਦੇ ਵਿੱਚ ਆ ਜਾਂਦੇ ਆ ਕੈਮਰੇ ਦੇ ਵਿੱਚ। ਸੁਲਤਾਨ ਆ ਗਿਆ, ਸ਼ਮਸ਼ਪੁਰੀਆ ਆ ਗਿਆ, ਨੌ ਸ਼ਮਸ਼ਪੁਰ ਨੇ ਪੰਜਾਬ ਦੇ ਵਿੱਚ ਤੇ ਤਿੰਨ
ਇਕੱਲੇ ਪਟਿਆਲੇ 'ਚ ਹੈ ਪਰ ਇਹਦਾ ਸ਼ਮਸ਼ਪੁਰ ਭਾਦਸੋਂ ਦੇ ਕੋਲੇ ਹੈ, ਇੱਕ ਬਹਾਦਰਗੜ੍ਹ ਦੇ ਕੋਲੇ ਵੀ ਪੈ ਜਾਂਦਾ ਹੈ, ਪਰ ਇਹ ਪ੍ਰੀਤਮ ਸਿੰਘ ਭਲਵਾਨ ਦਾ ਪਿੰਡ ਹੈ ਮੇਰੇ ਵੀਰੋ। ਜੇ ਪਟਿਆਲੇ 'ਚ ਪੁੱਛੀਏ ਵੀ ਸ਼ਮਸ਼ਪੁਰ ਜਾਣਾ ਤੇ ਲੋਕ ਕਹਿ ਦਿੰਦੇ ਆ ਵੀ ਤਿੰਨ ਨੇ ਕਿਹੜੇ ਵਾਲੇ ਜਾਣਾ, ਭਾਦਸੋਂ ਦੇ ਲਾਗੇ ਮੇਰੇ ਵੀਰੋ, ਭਾਦਸੋਂ ਵਾਲਾ ਫਿਰ ਸ਼ਮਸ਼ਪੁਰ ਜਾਂ ਸੁਲਤਾਨ ਵਾਲਾ ਸ਼ਮਸ਼ਪੁਰ ਜਾਂ ਕਹਿੰਦੇ ਹੁੰਦੇ ਵੀ ਪ੍ਰੀਤੇ ਵਾਲੇ ਸ਼ਮਸ਼ਪੁਰ ਜਾਣਾ ਮੇਰੇ ਵੀਰੋ। ਆਓ ਸਾਹਮਣੇ ਨੌਜਵਾਨ ਗੱਭਰੂ ਦੀ ਪਈ ਹੋਈ ਕਬੱਡੀ ਹਰਖੋ ਵਾਲੀ ਹੁਸ਼ਿਆਰਪੁਰੀ ਹੈ, ਸ਼ਾਂਤੀ ਭਲਵਾਨ ਜੀ ਗੋਲੀਆਂ ਵਾਲ ਵਾਲੇ ਪ੍ਰਸਿੱਧ ਮੇਰੇ ਵੀਰੋ ਪਹਿਲਵਾਨ ਪ੍ਰਸਿੱਧ ਖਿਡਾਰੀ ਤਿਆਰ ਕੀਤੇ ਹੈ। ਆਹ ਨੌਜਵਾਨ ਗੱਭਰੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਵੱਧ ਰਿਹਾ ਸੰਦੀਪ ਲੁੱਧਰ ਗੱਗੀ ਕਰਦੀ ਗੱਲ ਯਾਰ। ਸੰਦੀਪ ਲੁੱਧਰ ਕਬੱਡੀ ਪਾ ਰਿਹਾ ਹੈ, ਲੁੱਧਰ ਕਿੰਨਾ ਸੋਹਣਾ ਨਾਮ ਹੈ, ਪਿੰਡਾਂ ਦੇ ਵਿੱਚ ਅਕਸਰ ਹੀ ਨਾਮ ਰੱਖ ਦਿੰਦੇ ਆ ਮੇਰੇ ਵੀਰੋ ਇਦਾਂ ਦੇ ਛੋਟੇ ਨਾਮ ਜਿੰਨਾ ਕਰਕੇ ਪਿੰਡ ਵਾਲੇ ਜਾਣਦੇ ਹੁੰਦੇ ਆ, ਪਰ ਹੁਣ ਤੇ ਦੁਨੀਆ ਜਾਣਦੀ ਹੈ ਬਈ ਇਹ ਲੁੱਧਰ ਹੈ। ਆਹ ਲੁੱਧਰ ਤੇ ਦੂਜੇ ਪਾਸੇ ਸੀਚੇ ਵਾਲੀ ਹੈ ਗੁਰਵਿੰਦਰ ਸਿੰਘ ਹੈ। ਜਿਹੜੇ ਜਿਹੜੇ ਲੁੱਧਰ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਯਾਰ। ਲੈ ਵੀ ਲੁੱਧਰ ਦੁਨੀਆ ਸਤਿਕਾਰ ਪਿਆਰ ਕਰਦੀ ਹੈ, ਗੋਲੀਆਂ ਪਿੰਡ ਹੈ ਕਹਿੰਦੇ ਸ਼ੰਟੀ ਭਲਵਾਰ ਉਹਨਾਂ ਦਾ ਗੜ ਸ਼ੰਕਰ ਦੇ ਲਾਗੇ। ਆਓ ਸਾਹਮਣੇ ਨੌਜਵਾਨ ਗੱਭਰੂ ਦੀ ਪਈ ਹੋਈ ਕਬੱਡੀ, ਚਾਰ ਜਾਫੀ ਤਿਆਰ ਨੇ, ਐਨ ਬੱਲੇ ਬੱਲੇ ਹੋਈ ਪਈ ਹੈ, ਮੇਲਾ ਮਾਲਵਾ ਕਲੱਬ ਦਾ ਭਰਿਆ ਹੋਇਆ, ਗੁਰਪ੍ਰੀਤ ਬਘੇਲੇ ਦੀ ਟੀਮ ਖੇਡ ਰਹੀ ਹੈ ਤੇ ਸਾਹਮਣੇ ਨੰਬਰ ਜਿਹੜਾ ਰਮਨ ਆਪਣੀ ਟੀਮ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ। ਅਗਲੀ ਕਬੱਡੀ ਨੌਜਵਾਨ ਗੱਭਰੂ ਸੁਲਤਾਨ ਕਬੱਡੀ ਪਾਉਣ ਦੇ ਲਈ ਕਿ ਮਰ ਜਾਣਾ ਮਾਣ ਵੀ ਖਿਡਾਰੀ ਬੜਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਇਹ ਹੈ ਪਟਿਆਲੇ ਵਾਲਾ ਮੇਰੇ ਵੀਰੋ ਸੁਲਤਾਨ ਸ਼ਮਸ਼ਪੁਰੀ ਆ ਪਾ ਕੇ ਕਬੱਡੀ। ਸੋਹਣਾ ਸਰੀਰ ਹੈ, ਕੋਈ ਜ਼ਿਆਦਾ ਮਸਲੀ ਨਹੀਂ, ਪਰ ਇੰਨੇ ਲੰਮੇ ਸਮੇਂ ਤੋਂ ਇੱਦਾਂ ਦਾ ਸਰੀਰ ਹੀ ਮੇਰੇ ਵੀਰੋ ਪਹਿਲੀ ਵਾਰ ਜਦੋਂ ਦੇਖਿਆ ਖੇਡਦੇ ਆ ਉਦੋਂ ਹਾਲੇ ਮੁਸ਼ ਫੁੱਟਦੀ ਸੀ। ਜਿਹੜਾ ਹੋਲਡ ਵਾਲਾ ਨੰਬਰ ਸੀ ਉਹ ਨੰਬਰ ਜਾਫੀ ਰਹੀ ਹੈ, ਸੁੱਕੇ ਭਿੰਡਰਾਂ ਵਾਲੇ ਦਾ ਹੈ। ਹਾਂ ਚੈਨ ਟੁੱਟੀ ਦਾ ਇੱਥੇ ਕੋਈ ਨੰਬਰ ਨਹੀਂ ਹੈ। ਹਾਂ ਜੇ ਜਾਫੀ ਦੂਰ ਹੋ ਜਾਣਗੇ ਪਰ ਚੈਨ ਭੱਜੇਗੀ ਤਾਂ ਜਿਹੜਾ ਨੰਬਰ ਦਿੱਤਾ ਜਾਣਾ। ਹੁਸ਼ਿਆਰਾ ਬੋਪਰ ਵਾਲਾ ਬੋਟਰੀ ਕਲੱਬ ਦੇ ਮੇਲੇ ਦਾ ਬੈਸਟ ਆ ਹੁਸ਼ਿਆਰਾ, ਇਸ ਵੇਲੇ ਕੋਸ਼ਿਸ਼ ਕਰ ਰਿਹਾ ਜਫਾ ਲਾਉਣ ਦੀ, ਪਰ ਹਰਖੋ ਵਾਲੀ ਆ ਮਨਦੀਪ ਦਿਆਲਪੁਰੀ ਦੀ ਟੀਮ, ਲੱਖੇ ਬੜਾਲੇ ਫਾਟਕ ਵਾਲੇ ਦੀ, ਕੁਲਦੀਪ ਸਿੰਘ ਦੀ ਫਰਵਾਲੇ ਵਾਲਿਆਂ ਦੀ ਟੀਮ, ਅਪਿੰਦਰ ਉਹਨਾਂ ਦੀ, ਬਲਪ੍ਰੀਤ ਭਾਮ ਉਹਨਾਂ ਦੀ ਤੇ ਮੂਸਾਪੁਰੀ ਆ ਬਿੱਲਾ, ਰਾਜੇ ਦਾ ਵੀ ਪਿਆਰ ਹੈ ਬਿੱਲੇ ਉਹਨਾਂ ਦੇ ਨਾਲ। ਆਓ ਸਾਹਮਣੇ ਨੌਜਵਾਨ ਗੱਭਰੂ ਦੀ ਪਈ ਹੋਈ ਕਬੱਡੀ ਤੇ ਹੁਣ ਕੌਣ ਬੱਲੇ ਬੱਲੇ ਕਰਵਾਉਂਦਾ ਗੱਗੀ ਕਰ ਸਿਫਤ ਯਾਰ। ਆਓ ਕੌਣ ਬੱਲੇ ਬੱਲੇ ਕਰਵਾਉਂਦਾ ਮੇਰੇ ਵੀਰੋ, ਬੱਲੇ ਬੱਲੇ ਕਰਵਾਉਣ ਆਏ ਆ ਸਾਰੇ ਮੁੰਡੇ, ਸੀਚੇ ਵਾਲੀ ਆ ਪੱਤ ਬੜਾ ਸੋਹਣਾ ਫੜਦਾ, ਹੁਣ ਵੀ ਫੜ ਗਿਆ ਮੇਰੇ ਵੀਰੋ, ਵਾਹਿਗੁਰੂ ਸੀਚੇ ਵਾਲੀ ਆ ਤੇ ਕੁਲਵਿੰਦਰ ਖੁੱਚ ਕੱਢ ਕੇ ਖੜਾ ਹੋ ਗਿਆ, ਖੁੱਚ ਕੱਢ ਕੇ ਖੜਾ ਹੋ ਗਿਆ। ਫੜਨਾ ਮਸ਼ਹੂਰ ਹੈ, ਕੋਈ ਸਮਾਂ ਸੀ ਕਹਿੰਦੇ ਗੇਲੇ ਘੋਲੀਏ ਵਾਲੇ ਦਾ ਤੇ ਬੁਲਾਰੇ ਬੋਲਦੇ ਸਨ ਜੇ ਫੜ ਲੈ ਜੇ ਪੱਟ ਘੋਲੀ ਆ ਫਿਰ ਜਾਣ ਨਹੀਂ ਦਿੰਦਾ ਹੈ, ਕਾਜੀਆਂ ਨਹੀਂ ਕਾਲੇ ਨਾ ਘੇਲ ਘੋਲੀਏ ਪਿੰਡ ਵਾਲੇ ਕਹਿੰਦੇ ਗੇਲੇ ਦੀ ਜੋੜੀ ਪ੍ਰਸਿੱਧ ਰਹੀ ਹੈ। ਵਾਹਿਗੁਰੂ ਤੇ ਪਿੰਦੂ ਦੀ ਜੋੜੀ ਹੁਣ ਦੁਨੀਆਂ ਦੇ ਵਿੱਚ ਬੱਲੇ ਬੱਲੇ ਕਰਵਾਉਂਦੀ ਹੈ, ਪਰ ਮੱਲੀਆਂ ਵਾਲਾ ਰਮਨਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਹੈ। ਹੁਣ ਚਾਰ ਜਾਫੀਆਂ ਵਿੱਚੋਂ ਵੇਖਦਾ ਵੀ ਕਿਹੜਾ ਖਿਡਾਰੀ ਆਇਆ, ਬੋਪਰ ਵਾਲਾ ਹੁਸ਼ਿਆਰਾ ਤੇ ਮੱਲੀਆਂ ਵਾਲੇ ਰਮਨ ਦੇ ਦਰਮਿਆਨ ਮੁਕਾਬਲਾ, ਤਕੜਾ ਨੰਬਰ ਜੋੜਦਾ ਹੋਇਆ। ਹਾਫ ਸਮਾਂ ਇਸ ਮੈਚ ਦਾ ਹੋ ਚੁੱਕਿਆ, ਹਾਫ ਸਮਾਂ ਹਾਫ ਸਮਾਂ। ਮੇਰੀ ਬੇਨਤੀ ਹੈ ਦੋਨੋਂ ਟੀਮਾਂ ਦੇ ਰੇਡਰਾਂ ਨੂੰ, ਪੰਜਾਬੀ ਲਾਈਵ ਟੀਵੀ ਵਾਲੇ ਬੇਨਤੀ ਕਰ ਰਹੇ ਹੈ ਧਾਲੀਵਾਲ ਤੇ ਗੋਲਡੀ ਧਾਲੀਵਾਲ ਵੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ ਜੀ, ਉਹ ਪਰਲੀ ਸਾਈਡ ਖੜ ਜਾਣ, ਉਹਨਾਂ ਲੋਕ ਦੇਖਣਾ ਮੰਗਦੇ ਆ ਕਿਉਂਕਿ ਉਹਨਾਂ ਦੀ ਬੈਕ ਆ ਜਾਂਦੀ ਹੈ ਇੱਧਰ ਨੂੰ ਤੇ ਜਿਹੜੇ ਲਾਈਵ ਦੇਖ ਰਹੇ ਆ ਉਹ ਕਈ ਵਾਰ ਜ਼ੂਮ ਹੁੰਦਾ ਫਿਰ ਉਹਨਾਂ ਦੀਆਂ ਸ਼ਕਲਾਂ ਦਿਸ ਜਾਂਦੀਆਂ ਮੇਰੇ ਵੀਰੋ, ਵਧੀਆ ਤਰੀਕੇ ਦੇ ਨਾਲ ਬੇਨਤੀ ਹੈ ਹੱਥ ਜੋੜ ਕੇ। ਹਾਂਜੀ ਫੋਟੋਗ੍ਰਾਫਰ ਵੀਰ ਆਏ ਇੱਧਰ ਮਾੜਾ, ਫੋਟੋਗ੍ਰਾਫਰ ਬਾਈ ਬੋਟਰੀ ਕਲੱਬ ਦੇ ਨੰਬਰ ਨੇ ਗੋਲਡੀ ਧਾਲੀਵਾਲ 18 ਪਹਿਲੇ ਬਾਈ ਮੁੰਡਿਆਂ ਦੇ ਤੇ ਮਾਲਵੇ ਵਾਲਿਆਂ ਦੇ ਨੰਬਰ ਨੇ, ਤੂੰ ਮੇਰਾ ਬਾਈ ਤੇ ਮੈਂ ਤੇਰਾ ਬਾਈ, ਸਾਢੇ ਬਾਈ ਨੰਬਰ ਨੇ ਮਾਲਵਾ ਕਲੱਬ ਦੇ, 18 ਤੇ 22 ਦਾ ਅੰਕੜਾ। ਰਣਜੀਤ ਮੰਡੇਰ ਹਾਂਜੀ ਕਰੋ ਸ਼ੁਰੂ ਜੀ। ਲਾ ਦੀਪਾ ਜੀ ਮੈਚ ਸ਼ੁਰੂ ਹੋ ਗਿਆ, ਦੀਪੇ ਬਰਾੜ ਦਾ ਵੀ ਧੰਨਵਾਦ, ਸਾਹਮਣੇ ਵੇਖਦਾ ਵੀ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਮੇਸ਼ੀ ਅੰਗਰੇਜ਼ ਅੰਗਰੇਜ਼ ਹੈ ਅੰਗਰੇਜ਼ ਹੈ ਅੰਗਰੇਜ਼ ਹੈ ਬੜਾ ਤੇਜ਼ ਹੈ, ਪਰ ਮੇਸ਼ੀ ਹਰਖੋ ਵਾਲੀ ਆ, ਤਕੜਾ ਨੰਬਰ ਜੁੜ ਗਿਆ। ਸੁਲਤਾਨ ਆ ਗਿਆ ਗੱਗੀ ਕਰਦੇ ਗੱਲ ਯਾਰ, ਸੁਲਤਾਨ ਆ ਗਿਆ ਮੇਰੇ ਵੀਰੋ, ਸੁਲਤਾਨ ਆ ਗਿਆ, ਸੁਲਤਾਨ ਆ ਗਿਆ, ਵਾਕਈ ਸੁਲਤਾਨ ਆ ਗਿਆ। ਆਓ ਕਬੱਡੀ ਪਾਉਣ ਦੇ ਲਈ ਪਟਿਆਲੇ ਦਾ ਮਾਣ ਆ ਗਿਆ, ਪਟਿਆਲੇ ਦਾ ਮਾਣ ਹੈ, ਨਾਣੇ ਨਾਲ ਮਾਣ ਹੈ ਮੇਰੇ ਵੀਰੋ, ਇਹ ਨੰਨੇ ਵਾਲਾ ਗੋਤ ਹੋ ਜਾਂਦਾ, ਇਹ ਨਾਣੇ ਨਾਲ ਮਾਣ ਹੈ ਤੇ ਕਈ ਇਹ ਪੰਜਾਬੀ ਦੇ ਮੇਰੇ ਵੀਰੋ ਸ਼ਬਦ ਰਲੀ ਗਏ ਹੁੰਦਾ ਤੇ ਮਾਣ ਹੈ, ਪਰ ਮਾਣ ਮਾਣ ਇਹ ਹੈ ਪਟਿਆਲੇ ਵਾਲਾ, ਪਟਿਆਲੇ ਦਾ ਮਾਣ। ਲਓ ਕਬੱਡੀ ਕਹਿੰਦੇ ਰਮਣਾ ਮੱਲੀਆਂ ਦੀ ਧਰਤੀ ਦਾ, ਤਲਵੰਡੀ ਸਲੇਮ ਜੱਦੀ ਪਿੰਡ ਹੈ, ਪੰਜਾਬ ਦੇ 76 ਪਿੰਡ ਤਲਵੰਡੀ ਨਾਲ ਸ਼ੁਰੂ ਹੁੰਦੇ ਹੈ, ਤਲਵੰਡੀ ਸਲੇਮ ਉਹਨਾਂ 'ਚੋਂ ਬੜਾ ਮਸ਼ਹੂਰ ਹੈ ਕਿਉਂਕਿ ਉੱਥੋਂ ਦਾ ਰਮਣਾ ਹੋਇਆ, ਨਾਲ ਮੱਲੀਆਂ ਖੁਰਦਾ, ਮੱਲੀਆਂ ਕਲਾਂ ਵੀ ਨਾਲ ਹੀ ਹੈ।
है, उगी भी नाल ही है। आओ रमणे की पई हुई कबड्डी ते चौं जाफियां दे विचों बोपरिया होशियारा करदा होया ट्राई। आओ लग्या पिया जोर बाली है, जान बाली है मेरे वीरो, जान बाली है। ग्राउंड चो मेरे वीरो धक्क के लै गया होशियारे नू। आओ जांदा रमणा। हां जी अमन जी लुद्दर आ गया, ला दड़बे वाला लुद्दर आ गया मेरे वीरो। संदीप लुद्दर इस वेले एक क्वांटल 35 किलो भार दा टॉप दा खिडारी, कबड्डी संसार दा एक क्वांटल 35 किलो भार दा टॉप दा खिडारी, कबड्डी संसार दा वड्डा मल लुद्दा। कोई कहिंदा संदीप घमाण भी दिड़बे दे बघेल सिंह दे पुत्तर विच रशियन टैंक जिन्नी आ जान भी, दिड़बे दे बघेल सिंह दे पुत्तर विच रशियन टैंक जिन्नी आ जान भी। दीपा भाई जी फास्ट एड दा जे प्रबंध हैगा जरूर इधर भेज दिओ, रमणे दे थोड़ी जी अख ते सट लगी है, जरूर फर्स्ट एड जरूर इधरली साइड भेज दिओ जी। दूजी साइड लाओ कबड्डी मेशी पेलू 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 बरसालपुरिया मेरे वीरो इस वेले कमाल करदा होया है, पेलू बरसालपुरिया कमाल कर गया है, बल्ले बल्ले करवा गया जूथ मालवा दे लई। लाओ सुल्तान आ गया, सुल्तान दी पाई हुई रेड़, चार जाफी तैयार ने और अपनी बांह ते संदीप दी फोटो बनाई है, प्रीतम दे पुत्र दी दुनिया ते चढ़ाई है, दिल्ली दे वीर दी दुनिया ते चढ़ाई है। बेनती है जी फास्ट एड दीपा जी, फास्ट एड दा कोई टेंट जा आ रहे है? ठीक है ठीक है, आ रहे है जी, आ रहे है, बहुत बहुत धन्यवाद। जस जस्सा हैंटली ते नाल जस ग्रुप दे वल्लियों मेशी लई $100 आ गया है, मेशी हरखो वाली लई $100 आया है। रमणे दी कबड्डी, रमणे दी कबड्डी उधर परिंदर सिद्धू होणी खुश ने, जगर वाले मेरे वीरो अमन गरेवाल हरप्रीत गिल होणी मेरे वीरो भी मुंडे वधिया प्रदर्शन कर रहे हैं, रणी के वाला अंग्रेज फिर कोशिश कर रहा है ते नंबर इस वेले धावी दे उसे जा जुड़िया है। जग्गू पन्नू का भी वड्डा योगदान टीम बनाउण दे लई, उहदा भी विशेष तौर ते धन्नवाद है। सामने नौजवान गभरू कुलविंदर जलवेड़े वाला कबड्डी पाउण दे लई वाधा होया है। हुण चार जाफियां विचों सनी और उरली कन्नी ते वाहिगुरु, हाँ है कहिंदे सनी आदम वाला पिंड है मरेलकोटला दा इलाका है मेरे वीरो। आओ वधिया धक्का है पर नंबर इस वेले धावी दे सजा जुड़िया। अगली कबड्डी कहिंदे चरनी ने पाती गगी कर दे, चरनी ने कबड्डी पा दित्ती है दगाल दे बिट्टू दे इलाके दा जिने बहुत तगड़ी कबड्डी खेडी है, ए राय धराणे वाला चरनी है। हुण चारां जाफियां दे विचों पिंडराला सुखा जां फिर मेरे वीरो मालवा दी टीम दा पहलू बरसालपुरी है, चमकौर साहिब दा इलाका है, पवित्र धरती है, सुल्तान ने कबड्डी पाई है। आ मैच दी समाप्ति तों बाद न्यूजीलैंड कबड्डी फेडरेशन दा मान सम्मान होना है मालवा क्लब दे वल्लों, सारे अहुदेदार खेड मैदान दे वल आ जाण, न्यूजीलैंड कबड्डी फेडरेशन दे जिन्ने भी अहुदेदार ने प्लीज बेनती है वो खेड मैदान दे विच आउणगे। आओ वेखदा भी इस वेले सुल्तान है, सुल्तान है नौजवान गभरू तगड़ा नंबर जोड़दा होया है, जग्गी रामू वाली इहदी टीम लई खेड रहा है, हरप्रीत गिल उहनां दी खेड क्लब लई खेड रहा है, आ बब्बी उहनां दी टीम लई। मेरे सामने मेशी ने कबड्डी पाई है, मेशी ने कबड्डी पाई है। हुण चारां दे विचों पिंडरा वालिया आओ, दोनों ही आस्ट्रेलिया रहिंदे हो नौजवानों पर दूजे पासे पॉइंट जिहड़ा धावी दा वड्डा मल है कबड्डी दा। अगले संडे 19 तरीक नूं आ सारे स्टार जिहड़े उह हमिल्टन खेडणगे मेरे वीरो, यूथ क्लब हमिल्टन दे वल्लों वड्डा मेला होवेगा 19 तरीक नूं हमिल्टन दे विच। आ न्यूजीलैंड कबड्डी फेडरेशन दीआं टीमां जिहड़ियां एन चोटी दे स्टार हमिल्टन दे विच खेडणगे, उस लई भी यूथ क्लब हमिल्टन आप सब नूं सद्दा दे रही है। दिड़बे वाला लुद्दा कहिंदे बेर बेर भर है, साहोके वाला रवि भी कहिंदे पुज्जे खेड क्लब दे लई, पम्मे वर्गे खिडारी मेरे वीर पुज्जे होए है और थोड़ी सट लगन दे कारण ग्राउंडां तों बाहर है। आओ सामने रमन ने कबड्डी पा दी गगी कर दे, रमन ने कबड्डी पा दित्ती है मेरे वीरो। हुण चारां दे विचों चिप कढ के किल गड के कीती ठोक के तसल्ली वाली झंड मित्रो, और राजे खेले राजे खेले अत दा वी सिरा हो गया, झड़गी सरीरां नालों कंड मित्रो, ताड़ियां मार दो रमने मलियां वाले लई भी, मुंडा कमाल दीआं कबड्डियां पा रहा है, रमना मलियां वाला भी कहिंदे कमाल दीआं कबड्डियां पा रहा है। रमने लई $100 बॉडनी क्लब वल्लियों आया हमने, हां जी उधर गैरी वीर उन्हों का भी धन्यवाद है, बड़ी जिम्मेवारी है हरबंस सिंह जी बंसी जाने वाला साढ़े स्पोर्ट्स सैकटरी दविंदर गिल उन्हों का, सारिया शख्सियतों का धन्यवाद है। कबड्डी पाउण दे लई मेशी खेड मैदान दे विच वध रहा है। दूजे पासे टीम चक्कर वाले वरिंदर सिद्धू होना दी है,
हरप्रीत गिल रायसरी है, संत राम उदासी जी की धरती है, जग्गी रामू वाली है, बरनाले का बब्बी है, अमन बल्लो वाला, गुरप्रीत सिद्धू बघेला, परमिंदर तखरुणी है, बिल्ला गरेवाल ते पिरता गरेवाल, दविंदर गिल गिल ट्रैवल तो जीवन चानण वाला है, बलराज गिल ते जग्गू पन्नू गुरजीत पठलुणी, ते दूजे पासे कोहली हुणा दी, बिके हुणा दी, बिले हुणा दी, आ लखा बड़ाले फाटक की धरती का बिल्ला मूसापुरी है, कुलविंदर जलवेड़े वाला रेड ते है, कुलविंदर मानसे वाला रेड ते आ, फड़ गया पत्त, आओ फड़ गया पत्त, मैनू लगता भी हुण हुण गल मुश्किल है, हुण ते चाबियां रोपड़िए जिंदे दियां लाहौर सुटियां, वाहिगुरू ने तगड़ा जफा दिता, मैच तो बाद लेडी म्यूजिकल चेयर भी आनी है, जिन्हिया भी फैमिलियां साडियां मामा भैण है उन्होंने बेनती है जा ना मैच तो बाद जी लेडी म्यूजिकल चेयर दी मुकाबले भी आने है, और कहते नौजवान रमन कबड्डी पाने लिए तैयार है, मेरे वीरो बोलिया है धावा है हुण चार जाफी तैयार है, क्या कर दे गल यार, रमन तैयार है, बोलिया होया धावा है हुण धावे नूं कौन ठल पाउंदा है, आओ काजू आओ तेरे फैन बड़े आ नौजवान लागे देख फड़ के गुट मार के कैंची जड़ा तेरा अंदाज आ मुंडिया, पर रमना कित्थे रुकदा है, माझी जफे लाउंदे मलवई कबड्डियां पाउंदे चारे पासे खेडण लोको मुंडे दवाबियां दे कौडी कौडी करदे फिरदे पुत पंजाबियां दे सामने वेखदा वी सुल्तान ते सनी दे दरम्यान मुकाबला, एस वी एस दी टीम फाइनल विच पुजी होई है, आ मैच दी जेतू टीम दे नाल जिहड़ा फाइनल मैच होवेगा सिरे का मैच है, सारे ने फाइनल भी देख के जाना है, आओ सामने मेशी ने कबड्डी पा दी, की करी गल यार, मेशी ने कबड्डी पाई है, होशियारपुरी है मुंडा है मेरे वीरो, ये है कहिंदे होशियारपुरी है, सब तो वधिया सब तो पढ़िया लिखिया, आओ संदीप लुद्र संगरूर वाला दिड़वे वाला कबड्डी पा रहा है, आओ दिड़वे वाले की पई हुई कबड्डी, सत्ती हुणा दा ध्याने हुणा दा वड्डा नाम कबड्डी की दुनिया के विच, जरनैल घुमान का पिंड है, आओ चारा जाफिया के विचों मोटे पट्टा नूं खिच वजी है, पर सीचे वाली है हल्के शरीर वाला मुंडा है, सीचे वाल पिंड बड़ा मशहूर पिंड है दुआबे का, अगली कबड्डी फिर दुआबे वाला, दुआबे के प्लेयर काफ़ी है, मालवे दे हुण टाइम माझे का भी है मेरे वीरो, मालवे दे विचों अपने थोड़ी जी कबड्डी थोड़ी जी डाउन होई है, बाबा मेहर करे कोई समा आवे फिर बड़े बड़े नाम पैदा होण, कालू वांग बड़े बड़े नाम पैदा होण, बिल्लू वांग बड़े बड़े नाम पैदा होण, पप्पू चूड़ जकीए वांग पई हुई कबड्डी रमणे मल्लियां वाले दी है, मल्लियां वाले रमन दी पई हुई कबड्डी ते हुण वेखदा नहीं किहड़ा खिडारी जूथ मालवा दी टीम दा, आ होशियारा अंग्रेज सिंह काजू रणी कहदा हर भिंडरा वाला सुखा, रमना इस वे तगड़ा नंबर जिहड़ा अपनी टीम दे लई मेरे वीरो जोड़दा होया, कुलदीप सिंह उहनां दी खेड क्लब है, आ नौजवान सुल्तान ने कबड्डी पाई है, चार जाफियां दे विचों ताऊ ना पंगा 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 पै गया ते नंबर सुल्तान लै गया, नंबर सुल्तान लै गया, मेशी हर खो वाली आ कबड्डी पा रहे हैं, सुल्तान बड़ा सुलझा होया रेडर है, लोग गल्लां करते हैं भी अंग घट ही फड़ा कि फड़ा अंग मेरे वीरियो भावे गुट, पर दूजे पासे काजू, आओ काजू ते मेशी, मेशी ते काजू, मैनू लगदा मेशी भाजू, मेशी ते काजू, मैनू लगदा मेशी भाजू, आओ मेशी पैर हो गए पासे पासे, रणी कियाला भी पुराना पापी है मेरे वीरो, इन्हें कहते 32-33 किलो तो काम शुरू किया होया, ऐन बल्ले बल्ले करवाती मेरे वीरो, सिरा काजू है नहीं भजन बल्ले बल्ले करवाती है, नहीं भजन दिता मेशी नूं, सिरे दा लाता है, जग्गी रामू वाली है खुश है मेरे वीरो, ऐन कहते बल्ले बल्ले करवाती, $100 जग्गी कहता है, रामू वाली है जग्गी, जेड़े मालवा क्लब ने जग्गी रामू वाली नूं प्यार कर रहे, एक बारी ताड़ियां मार के दसो यार, सारे यार प्यार कर रहे हैं, कहेंगे जग्गी रामू वाली दा बड़ा नाम है, हरप्रीत गिल रायसर आओ सामने वेख रहा भी इस वे नौजवान बलुद्र ते वाहेगुरु टक्कर सिरे दी है, लुद्दा नहीं रुकदा मिद दा ही आउंदा है, मिद दा ही आउंदा है दड़बे वाला लुद्दा मेरे वीरो, ये नॉन स्टॉप गड्डी है संगरूर जाके रुकती है, आओ कहने होंगे जिम्मे संधु कहने होंगे भी सोलर घरा टप गया मोटरसाइकिल सामने नौजवान की पई हुई कबड्डी, रमणे की कबड्डी है, रमणे की कबड्डी है, चार ने लो होशियारा तैयार है, नाल तोता चंगावा वाला तैयार है, नाल भेलू तैयार है, भिंडरा वाला सुखा है, मोगे जिले वाला भी तैयार है, हुण चारा दे विचों तैयारी ते चारा ने कीती है, पर पंगा ते मेरे वीरो एक ने लाउणा, पंगा ते एक ने लैणा, यही ते कबड्डी दे विच वखरी गल है, 30 सकेंटां च नतारा हो जांदा है, लंबी वेट नहीं, अंकां दे लई ते वेट करनी पैंदी है, पर एक एक नंबर इंटरेस्टिंग है,
रह गया सी जो प्रीतम सिंह दी रीझां अधूरिया शमशपुरीए ने कीतियां पुत्तां विच दी पूरियां है पुत्तां विच दी कहिंदे रीझां पूरियां कीतियां है बाबा मेहर करे रियल टक्कर कोई चीज नहीं फेक जदों बजदी टिकाणे निकले कन्नां विचों सेक रियल टक्कर कोई चीज नहीं वो फेक जदों बजदी टिकाणे निकले कन्नां विचों सेक जोर लगदा है कबड्डी खेडनी सौखी नहीं मेरे वीरो खेडनी होवे कबड्डी दुद्ध डहरी नहीं पाई दा पोह माग विच छड्डणा पैंदा निग रजाई दा जे थार विच सहणी पैंदी धुप दी मार मित्रो सौखा बनना नहीं कबड्डी दा स्टार मित्रो बड़े वधिया शेर ने लंबे समय तो बोले जांदे ग्राउंडां दे विच मेरे वीरो लोपो वाले ने लिखे है लो चरनी दी रेड है उधर जस हेंटली वाले वीर वालियों जसे होना वालियों $50 काजू लई है पिंडराणा सुखा गुट नूं भजी हुई कैंची हुण मैनूं गल मुश्किल लगदी है हुण मैनूं गल मुश्किल लगदी है जे चरनी इत्थों निकल गया जे चरनी इत्थों निकल आ दा दे नाल जंड वाले ने खरे खरे डके बाजी ने पिंडराणा कहिंदे बल पचम्मन जवाब पाउण वाली गल है मेरे वीरो सुखा पिंडराणा बलजिंदरे हुणी वधिया कबड्डी खेडे है जगी रामू वाली ने कहते बलजिंदरे भिंडर का भी प्यार है $100 रे मान सम्मान जगी कहता है हरप्रीत गिल रायसरिया नाल वरिंदर सिद्धू अमन गरेवाल बब्बी बरनाला सारे वालों मान सम्मान है गिल साहब अज प्रधान साहब भी खुश ने तीर्थ डवाल जी तिरंगे वाला तारी हराया वह भी कहते यार पूरा ठोक के हराया अज कहते तीर्थ डवाल ने तिरंगे वाला तारी हराया एन मैच पूरे खड़के वाला होया ये हासे डिठे दियां गल्लां ने मेरे वीरो ये प्यार है सत्कार है सामने रमन कबड्डी पाउण दे लई वध रहे रमन ने कबड्डी पा दित्ती है मोटे मोटे पट्टां उत्ते मारन कोली थापी एक पासे ने रेडर मित्रो ते दूजे पासे ने चार जाफी हुण चारां दे विचों बड़ी सोहणी खुच फड़ी है बरसालपुरिया भेलू फेर गिट्टा फड़ गया पर खुच भी छड़ाई रमणे ने गिट्टा भी छड़ाया दोनों दाव दे फेल करके अपनी टीम नू एक नंबर होर दवाया इधर बैंस साहब ने होर पंगा पादा गगी कहंदे आज कह भी तारी नू घोड़े खरीदने भी आउंदे है ते भजाउणे भी आउंदे है कहदे कोई ना कदे दा जत्ता आउंदी है कल घोड़े थोड़े थके वे सीगे तां अज थोड़ी रेस्ट दित्ती है हुण इह गल कह के सामने ने सामने कबड्डी सुल्तान ने कल तीर्थ भी कह के लैके गया भी कल नू मेला ऑकलैंड च है आपदे घोड़ियां नू कह के लैके गया भी अज जोर मार दिओ कल दा कोई गल नहीं आओ सामने इह नां ते कबड्डी है मेरे वीरो इह कबड्डी है एक बारी सारे प्लेयरां लई तारियां मार दिओ जोरदार जिहड़े जिहड़े कबड्डी नू प्यार करदे है इह कबड्डी खेड है सौखी नहीं खेडी जांदी आओ सामने मेशी कबड्डी पाउण दे लई वाधा होया चार जाफियां विच हुण किहड़ा नौजवान गभरू कोशिश करदा बॉटनी क्लब बलप्रीत है साडा वड्डा वीर मेरे वीर सारे वीर जिहड़े चलो खिडारियों की सपोर्ट कर रहे हैं सामने कुलविंदर कबड्डी पाउण दे लई वाधा होया चारे जाफियां दे विचों आ नौजवान ताऊ कमाल दा जाफी है मेरे वीरो सरी वाला ताऊ सरी वाला ताऊ एक तकड़ा नंबर अपनी टीम के हिस्से जोड़ गया फाइनल तो पहला म्यूजिकल चेयर होनी है म्यूजिकल चेयर कंपीटीशन गुरपेज ढिल्लो जी उन्हों का कार्ड है गुरपेज ढिल्लो बैंक का कार्ड है प्लीज ले जाओ गुरपेज ढिल्लो जी लाओ सामने इस वे टक्कर सिरे की जोर लग्या होया हा बरसालपुरिया मुंडा चंडीगढ़ के इलाके का है नंबर इस वे धावी के हिस्से रमना जोड़ता हुआ है हाँ लुद्दा आ गया कबड्डी पाउण दे लई मेरे वीरो इस वे संदीप लुद्दर चलिया रशियन टैंक चलिया कबड्डी का हाँ वेखदा भी चार जाफियां दे विचों कौन जफा लावेगा गल समय की कर दे गल की लुद्दर कबड्डी का बड़ा मल मेरे वीरो लंबे समय तो 20 साल से हो ही गए है कि फोकी टौर ते फोकी बल्ले बल्ले लोको बहुता देर ना चले औखा बनना घोड़ा लम्मी पारी दा सिर दे के मुल तारना पैंदा यारां दी यारी दा लम्मी रेस दा घोड़ा है मेरे वीरो मेशी आ गया हरखो वाली है गुरुआं तो सिखी हुई खेड और सिर ते टोपी नीयत खोटी की लैना टोपी धर धर के बिना जाग तो कदे नहीं दुध जमदे भावे लाल हो जाण कड़ कड़ के इन्हां कोचां दीआं मारां खादियां जिदा बिना जाग तो दुध नहीं जमदे मेरे वीरो बिना गुरुआं तो मत नहीं आउंदी वाहिगुरु मेहर करे किसे भी खिडारी दे सट फेट ना लगे भागां वाली धरती है न्यूजीलैंड की धरती सोहना देश है बड़ी ग्रीनरी है अमन होर कंट्रियां कई बार खुश्क जी मैं आस्ट्रेलिया तो आना है उत्थे थोड़े जे
खुश्क इलाके है पर यह सारा ही हरिया भरिया है। न्यूजीलैंड बड़ा सोहना है मेरे वीरो, सुल्तान कहना पूरी दुनिया घूम के देखी है पर न्यूजीलैंड बड़ा सोहना लगे है। आओ सामने नौजवान गबरू जी पई हुई रेड कराचो वाले कुलजीत जी चार जाफिया में सीचे वाली कर दे बखरी गल आदा मालवे वाले ने रखिया चीका मरा रौला पवा एक कराचो वाला है जद भी कबड्डी पाँदा है जूथ मालवा की टीम लिए मुंडा सिरे ला दिंदा गल उधर शमी चाल भी पुजा होया है और कहिंदे तोते चगावा वाले का भी धन्नवाद है राजा लोपो वाला भी पुजा होया है जसा रैसरिया सारे खिलाड़ी जिहड़े इस खेड क्लब के मालवा की टीम के नाल जुड़े हुए सारे का धन्नवाद है। सामने नौजवान की पई हुई कबड्डी चार जाफी तैयार ने आओ नौजवान गभरू नंबर इसलिए धावी के हिस्से जा जुड़िया है नंबर रेडर का है कलविंदर की कबड्डी पै रही है कबड्डी है सुमंत्र जिहा कादा बाद के कबड्डी पा दी है मेरे वीरो हुण चार जाफिया के विचों वाहे गुरु आओ वाहे गुरु जा फिर ताऊ लाऊ जफा जा सीचे वाली है दो सामने मैं गल की मालवाली टीम के प्लेयर की जग्गी रामू वाली है कहिंदा भी शम्मी का भी बड़ा योगदान है साड़ी खेड क्लब के लिए शम्मी चाल ला लाले बरनाले कहते मालवाड़िया ने कहते गड्डी दिती इसे मेरे वीरों मेले से जब मालवा क्लब का मेला होया लाले बरनाले का भी सन्मान किया है। सामने नौजवान गभरू इसलिए इशारा की है अज केवल भाऊ जैतो वाले का भी कुकू मान जी कहते ला पंजाब वाले कहते साडे पिंड वाले इंद्र दे नाल हरजीत क्लब बाजा खाना दे लई बड़ी तगड़ी कबड्डी खेडी है केवल भाऊ का 38 नंबर ने बॉर्डरी क्लब दे 42 नंबर ने जूथ मालवा दे